ਸੀ, ਮੇਰੀ ਏਜ 76 ਸਾਲ ਹੋ ਗਈ, 76 ਸਾਲ ਲੱਗ ਗਿਆ 75 ਕੰਪਲੀਟ ਕਰਨ। ਮੈਂ ਪਿਛਲੇ 52 ਸਾਲ ਤੋਂ ਹਾਈ ਕੋਰਟ ਅਤੇ ਸੁਪਰੀਮ ਕੋਰਟ 'ਚ ਵਕਾਲਤ ਕਰ ਰਿਹਾ, ਔਰ ਜੋ ਪ੍ਰੋਪਰਟੀ ਹੈ ਜੋ ਕੋਈ ਗੱਲਬਾਤ ਹੈ, ਸਾਰੀ ਪ੍ਰੋਪਰਟੀ, 4 ਪ੍ਰੋਪਰਟੀਆਂ ਮੇਰੇ ਕੋਲ, ਇਹ ਸਾਰੀਆਂ ਦਾ ਮੈਂ ਵਾਦ ਮਾਲਕ ਹੈ, ਕਿਉਂਕਿ ਮੇਰੀਆਂ ਆਪਦੀਆਂ ਕਮਾਈਆਂ ਵੀ ਹੈ। ਇੱਕ ਮੇਰਾ ਘਰ ਹੈ ਰੈਜੀਡੈਂਸ਼ੀਅਲ ਘਰ, ਸੈਕਟਰ 10 ਦੇ ਵਿੱਚ, ਕੋਠੀ ਨੰਬਰ 133, ਉਹਦੇ ਵਿੱਚ ਮੈਂ ਰਹਿੰਦਾ ਖੁਦ ਆਪ। ਇੱਕ ਦੂਸਰਾ ਘਰ ਮੇਰਾ। ਇੱਕ ਢਿੱਲੋਂ ਸਾਹਿਬ, ਇੱਕ ਨਾ ਤੁਹਾਡੀ ਬੇਟੀ ਐਨਕੇ ਸ਼ਰਮਾ ਵਿਧਾਇਕ ਦੇ ਉੱਤੇ ਸਟੇਜਾਂ 'ਤੇ ਜਾ ਕੇ ਦਵਿੰਦਰ ਢਿੱਲੋਂ ਦੇ ਖਿਲਾਫ ਇਲਜ਼ਾਮ ਲਾ ਰਹੀ ਹੈ, ਕੀ ਕਾਰਨ ਕੀ ਹੈ ਜੀ ਤੁਹਾਡਾ? ਉਹਦਾ ਮੈਂ ਦੱਸ ਰਿਹਾ ਜੀ ਵੀ ਇਹ ਸ਼ਰਮੇ ਦੀ ਸਭ ਤੋਂ ਘਟੀਆ ਅਤੇ ਸੌੜੀ ਸਸਤੀ ਸਿਆਸਤ ਹੈ, ਕਿਉਂ ਇਹਨੂੰ ਇਹ ਨਜ਼ਰ ਆਉਣ ਲੱਗ ਗਿਆ ਇਸ ਵਾਰ ਲੋਕਾਂ ਨੇ ਉਹਦਾ ਸਾਥ ਨਹੀਂ ਦੇ ਰਹੇ, ਉਹ ਹਾਰਦਾ ਨਜ਼ਰ ਆ ਰਿਹਾ, ਉਹਨੂੰ ਹਾਰ ਸਾਹਮਣੇ ਨਹੀਂ ਜਾ ਰਹੀ ਹੈ। ਹਾਰ ਹੋਣ ਕਰਕੇ ਇਹ ਉਹਨੇ ਘਟੀਆ ਅਤੇ ਕਮੀਨੀਆਂ ਹਰਕਤਾਂ ਦੇ ਉੱਤੇ ਆਇਆ। ਇਹ ਲੜਕੀ ਮੇਰੀ ਨੂੰ ਉੱਥੋਂ ਚੱਕ ਕੇ ਲੈ ਆਇਆ ਚੰਡੀਗੜ੍ਹੋਂ, ਔਰ ਉਹਨੂੰ ਹਿਪਨੋਟਾਈਜ਼ ਕੀਤਾ, ਉਹਨੂੰ ਕੋਈ ਲਾ ਲੈਂਦਾ ਕੀ ਕੀਤਾ ਇਹ ਉਹਨੂੰ ਪਤਾ ਹੋਊ, ਲੇਕਿਨ ਉਹਦਾ ਦਵਿੰਦਰ ਢਿੱਲੋਂ ਦਾ ਮੇਰੀ ਲੜਕੀ ਨਾਲ ਕੋਈ ਰੌਲਾ ਨਹੀਂ, ਨਾ ਲੜਕੀ ਦਾ ਮੇਰੇ ਦਵਿੰਦਰ ਢਿੱਲੋਂ ਰੌਲਾ। ਇਹ ਸਭ ਕੁਝ ਹੋ ਰਿਹਾ ਇਹ ਸ਼ਰਮੇ ਦੇ ਕਹਿਣ ਦੇ ਹੋਏ, ਔਰ ਜਿਹਦੇ ਵਿੱਚ ਇੱਕ ਨਵੇਂ ਪੈਸੇ ਦੀ ਵੀ ਸੱਚਾਈ ਨਹੀਂ। ਕੋਈ ਤੁਹਾਡਾ ਪ੍ਰੋਪਰਟੀ ਦਾ ਵਿਵਾਦ ਵੀ ਹੈ ਜੀ? ਬਿਲਕੁਲ ਨਹੀਂ, ਮੇਰਾ ਨਾ ਦਵਿੰਦਰ ਢਿੱਲੋਂ ਦਾ ਵਿਵਾਦ ਹੈ, ਪ੍ਰੋਪਰਟੀ ਸਾਰੀ ਮੇਰੇ ਕੋਲ ਹੈ, ਮੈਂ ਕਮਾਈ ਵੀ ਹੈ, ਮਕਾਨ ਵੀ ਮੇਰੇ ਨਾਂ 'ਤੇ, ਇਹਨਾਂ ਦੋਵੇਂ ਕਸੌਲੀ, ਇੱਕ ਮੇਰਾ ਘਰ ਹੈ ਛੋਟਾ ਜਿਹਾ, ਉਹ ਵੀ ਮੇਰੇ ਨਾਂ 'ਤੇ, 2 ਮੇਰੇ ਸ਼ੋਰੂਮ ਨੇ ਮੈਂ ਹੁਣ ਬਣਾਏ ਆ 20,000, ਉਹ ਵੀ ਮੇਰੇ ਨਾਂ 'ਤੇ ਨੇ। ਮੈਂ ਕੋਈ ਲੜਕੀ ਨੂੰ ਹੈਲਪ ਕਰਦਾ 80,000 ਰੁਪਏ ਦੇ ਉੱਤੇ ਮੈਂ ਉਹਨੂੰ ਪੈਸੇ ਦੇ ਰਿਹਾ ਮਹੀਨੇ ਦੇ। ਫਿਰ ਸਰ ਉਹ ਕਿਉਂ ਉੱਧਰ? ਕਾਰਨ ਇਹ ਹੈ ਜੀ ਵੀ ਇਹ ਸ਼ਰਮੇ ਦੀ ਹੀ ਛੋਟੀ ਅਤੇ ਸੌੜੀ ਅਤੇ ਘਟੀਆ ਸਿਆਸਤ ਹੈ ਐਨਕੇ ਸ਼ਰਮੇ ਦੀ, ਜੋ ਇੱਥੋਂ ਦਾ ਸਿਟਿੰਗ ਅਕਾਲੀ ਦਲ ਦਾ ਕੈਂਡੀਡੇਟ ਹੈ, ਉਹੀ ਲਿਆ ਉਹਨੂੰ ਲੜਕੀ ਨੂੰ ਹਿਪਨੋਟਾਈਜ਼ ਕੀਤਾ, ਕੀ ਲਾ ਲੈ ਦਿੱਤਾ ਇਹ ਉਹਨੂੰ ਪਤਾ। ਤੁਸੀਂ ਸਮਝਾਇਆ ਵੀ ਆਪਣੀ ਬੇਟੀ ਨੂੰ ਜੀ? ਮੈਂ ਲੜਕੀ ਨੂੰ ਸਮਝਾਇਆ, ਹਰ ਵਾਰੀ ਮੈਨੂੰ ਮਿਲਦੀ ਜਦੋਂ ਮੈਂ ਉਹਨੂੰ ਕਹਿੰਦਾ ਵੀ ਆ ਕੇ ਮੇਰੀ ਗੱਲ ਕਰ ਥੋੜ੍ਹਾ, ਉਦੋਂ ਰੋਕਦਾ ਉਹਨੂੰ ਮੈਂ ਵੀ ਖਬਰਦਾਰ ਗਈ ਹਲਕੇ, ਤੇਰਾ ਜਤਨ ਨਹੀਂ ਬਣਦਾ ਜਾਣਦਾ, ਤੇਰੀ ਉਹਦੇ ਦਵਿੰਦਰ ਸਿੰਘ ਢਿੱਲੋਂ ਨੇ ਕਦੇ ਕੋਈ ਸਾਡਾ ਮਾੜਾ ਨਹੀਂ ਕੀਤਾ, ਕੋਈ ਗੱਲ ਨਹੀਂ, ਨਾ ਉਹਨੂੰ ਕੋਈ ਲਾਭ ਹੈ, ਅਤੇ ਉਹ ਮੰਨ ਕੇ ਜਾਂਦੀ ਹੈ। ਇੱਥੇ ਆ ਕੇ ਮੁੜ ਕੇ ਫਿਰ ਉਹਨੂੰ ਉੱਥੋਂ ਉਹਦੇ ਘਰੋਂ ਇਹ ਸ਼ਰਮਾ ਉਹਦੇ ਬੰਦੇ ਇਹ ਉੱਥੋਂ ਲਿਆਉਂਦੇ ਹਿਪਨੋਟਾਈਜ਼ ਕਰ, ਔਰ ਉਹ ਫਿਰ ਆ ਬੋਲਦੀ ਹੈ ਜਿਹੜਾ। ਤਾਜ਼ਾ ਅਪਡੇਟਸ ਔਰ ਬੜੀ ਖਬਰੋਂ ਕੇ ਲਈ ਸਬਸਕ੍ਰਾਈਬ ਕਰੇਂ ਅੱਜ ਪ੍ਰਕਾਸ਼ ਟੀਵੀ, ਔਰ ਬੈਲ ਆਈਕਨ ਦਬਾਨਾ ਨਾ ਭੁਲੇ।